स्वागत है दोस्तों तुहाडा अपने यूट्यूब चैनल झज एग्रीकल्चर ते। दोस्तों जिवें कि पहला आपां मक्की दी वीडियो लैके आउंदे सी तां हुण आपां झोने दी वीडियो लैके आ रहे हां ते झोने दे विच अपने पाउण वाले प्रोडक्ट झोने दी बाद घाट आपां सारी जानकारी दिंदे रहिणे आ यूट्यूब चैनल ते। ते तुसीं अपने कोई भी मैसेज हुंदे ने कमेंटां राहीं जां अपने वट्सएप दित्ते होए नंबर ते उंदे मैसेज करके पुछ सकदे हो। वट्सएप नंबर आपां अखीर ते मैनशन करांगे, अखीर तक वीडियो जरूर देखदे रहो। तो किसान भरावो अपनी सब तो पहली गल मैं दिखाउणी तुहानूं PR 126 झोना लाया जिहड़ा कि आपां मक्की दे वड्ढ लाया सी PR 126 झोना। तो 23 दिनां दी इहदी उम्र हो चुकी है हुण तक PR 126 दी, तो बहुत वधिया चल पिया। तो परमात्मा मेहर करे सारे पंजाब विच जिन्हां दे वी झोने ने सारे वधिया चल पैण। तो सब तो ज़्यादा दुखात्मिक गल पंजाब विच इह हो रही है भी अजकल जिहड़े हड़ पीड़ित किसान भरा ने जिन्हां दे कोले घग्गर दरिया चढ़ गया है ना, उत्थे बहुत ही भारी नुकसान होया। तो आपां रल मिल के उन्हां दी सारी तो जिन्नी भी हो सकदी आ थोड़ी तो थोड़ी बहुत ही सारी आपां उन्हां दी जरूर हैल्प करदे रहीए। तो किसान भरावो जिहड़े किसान भरावां दे घग्गर दरिया दे राही झोना डुब चुके आ, उन्हां नूं पनीरी दी लोड़ होवे तां आपां नूं मैसेज जरूर करन। अपना पिंडां दे विच पनीरियां रलाईयां होईयां ने, ते अपना पिंड दंदराला ढींडसा ते तहसील नाभा जिला पटियाला, ते आपां जिन्नी हो सके जरूर तुहाडी जरूर हैल्प करदे रहांगे। दोस्तों सब तो पहली गल तां इह आ वी किसान भरा बार बार मैसेज इही कर रहे ने वी साडा झोना पसेता मक्की दी फसल होण करके लेट हो गया, ते उहदा जल्दी आपां फटारा करना, उहदे विच की पाईए। तो हरेक दे मन विच इही क्वेश्चन हुंदा वी जल्दी दसो वी असीं की पा दईए, असीं हुणे पैसे खर्च के झोने विच पाउण लई तैयार हाँ। किसान भरावो पहली गल तां इह आ वी तुहाडे खेत दे निर्भर आ तुहाडा झाड़ किन्ना निकलना। चलो आपां मेहनत करनी आ, अपना मकसद हुंदा ना वी आपां मेहनत करदे रहीए, अपना धर्म आ अपनी ड्यूटी आ मेहनत करदे रहना। तो जल्दी जल्दी लोकां दे पिछे लग के दुकानदारां दे पिछे लग के ते जिहड़ियां एरा वगैरह चीज़ां ने उह खेतां दे विच ना पायो। तो सब तो पहली गल ये आ वी जिथे तुसी अपनी PR 126 ला रहे हो जां बांसपति ला रहे हो, कोई भी पसेती वरायटी मक्की दे वड्ढ तुसी लगा रहे हो, तां उहदे विच जिहड़ी सब तो ज़्यादा जरूरी चीज़ आ उह हैगी DAP। DAP का एक थैला एक बैग तुसी एक किले दे विच जरूर पाउणा। जिहड़े किसान भरावां ने हाले तक नहीं पाया तां हुण जरूर पा लैण, क्योंकि उह 1350 दी आइटम आ DAP दी, ते उहदा रिजल्ट सब तो ज़्यादा वधिया ने। जिहड़ियां कंपनी ने तुहानूं होर चीज़ां देणियां ने एरा वगैरह, उहनां दा रब्बे जाणदा वी पैकेट विच की हैगा की ना, पर 1350 दा 50 किलो दा बैग आ उहदे विच DAP आ आपां नूं पता, ते उहदी आउटपुट बहुत ही वधिया निकल के आउंदी आ। पहले यूरिए दे नाल एक थैला DAP का जरूर पाओ, जां कल्ले ही DAP का छिट्टा लगा दो जरूर पाओ। तो दूजी गल ये भी जो आप दूजा यूरिया लाना तो बायोफर्टिलाइजर जिन्होंने मैक्रोराइजा भी आप कह दें, बायोफर्टिलाइजर वगैरह खेत के जरूर पाओ, क्योंकि बायोफर्टिलाइजर के नाल जिहड़ा तुहाडे टिलरिंग आ तुहाडे झोने की टिलरिंग की उहदी गिणती बहुत ही वधिया बन जाती है। इसलिए उहदी गिणती ज़्यादा करन दे लई तुसीं बायोफर्टिलाइजर का जरूरतमंद अपना प्रयोग अपनी खेत दे विच वरतों कर सकते हैं। तो दोस्तों जिहड़ी तीजी गल बहुत ही ज़्यादा जरूरी आ, मक्की वाले खेतों के पोटाश की कमी बहुत ज़्यादा पैंदी आ, क्योंकि उहदे विच आपां अनाज वाली पहला फसल हुणे हुणे लैके हटे हाँ, तो पोटाश की कमी जरूर आउंदी आ। 25 किलो पोटाश वो जरूर पाओ। अगे मैं थोड़ा खेत ले जाके दिखाना अपने किमें किमें पोटाश पा रहे हैं, तो वह भी थोड़ा मैं दिखावगा भी आप पोटाश पाया तो किन्ने परसेंट वाला पाया। तो पोटाश जरूर पाओ, वह भी 25 किलो एकड़ का पाना है। तो इस तो अलावा किसान भरावो जड़िया हूँ अपनिया पूसा 44 होगी, होर झोने हो गए, उन्होंने बीमारी पै रही है, जड़ा कालिया जी हो रही ने बुझा नहीं बना रही, ये जो तीन चीज़ा दसतियाँ ये तो मक्की वाले किसान भरा जरूर पाउण, पूछ वाले भी पा सकते हैं जिन्हें वाहन हल्के ने वह भी ये चीज़ा तीन दिने जरूर पा सकते हैं। प्लस अपना एक नंबर तो हो गया DAP, दूजे तो हो गया अपना बायोफर्टिलाइजर, तो तीजे तो हो गया अपना पोटास, ये तीन चीज़ा तुम जरूर पाओ तो झोना बहुत ही वधिया ग्रोथ करेगा। तो जी चौथी गल हूँ मैं दसन जा रहा वो हैगी जड़ा के कालिया हो रही ने जड़ा है ना, ज पत्ते लाल जे हो जा रहे हैं कई खेतों में, तो देखो भी जिंक की कमी आ सल्फर की कमी आ, वो तुम अपना खेत डिपेंड करता भी जिंक की कमी है तो जिंक पालो, जे थोड़े खेत ज्यादा डाकर ने है ना पानी गंदला जहा तो उत्थे आप सल्फर भी पा सकते हैं। किसान भरावो जिंक सल्फर तो बिना एक चीज़ होर भी जी आप पाई जा रही है वह हैगा 12-63 दवाई आ जी अलग अलग कंपनियां की आ रही है, कार्बन डाइजम उहदे विच 12% हुंदा ते मैकोजिब 63% हुंदा, 12-63 बहुत पाई जा रही है, वह 520 रुपये 550 रुपये किलो मिल जाती है, तो अद्धा किलो एकड़ की पाउणी आ। तो आपां उह भी तुहानूं खेत ले जाके दिखाउणे आ भी किवें किवें आपां ने पूसा 44 दे विच पाई आ, तो वह भी कम बहुत ही ज़्यादा वधिया हुंदा, वह भी तुसीं पा सकदे हो। इस तों अलावा जेकर तुसीं एक देसी नुकता जिहड़ा कि ज़्यादा चलता वह है कि फटकड़ी,
ਠੀਕ ਆ। ਫੜਕੜੀ ਪਹਿਲਾਂ ਤੋਂ ਹੀ ਵਰਤੀ ਜਾਂਦੀ ਸੀ ਤੇ ਫੜਕੜੀ ਦੇਖੋ ਕੋਈ ਪਾਉਂਦਾ ਕੋਈ ਨਹੀਂ ਪਾਉਂਦਾ। ਫੜਕੜੀ ਦਾ ਫਾਇਦਾ ਹੈਗਾ ਆਪਣੇ ਰਿਜ਼ਲਟ ਦੇਖੇ ਨੇ 1 ਕਿਲੋ ਏਕੜ ਦੀ ਇੱਕ ਫੜਕੜੀ ਹੈ ਨਾ 1 ਕਿਲੋ ਸਿਰਫ 40-50 ਰੁਪਏ ਕਿਲੋ ਮਿਲ ਜਾਂਦੀ ਆ 30 ਰੁਪਏ ਕਿਲੋ ਵੀ ਮਿਲ ਜਾਂਦੀ ਆ ਤੇ ਉਹ ਤੁਸੀਂ 1 ਕਿਲੋ ਫੜਕੜੀ ਨੱਕੇ ਦੇ ਮੁੱਢ ਕੱਪੜੇ 'ਚ ਲਪੇਟ ਕੇ ਰੱਖ ਦੇਣੀ ਆ ਜਦੋਂ ਮੋਟਰ ਚੱਲਣੀ ਆ ਅਤੇ ਪਾਣੀ ਨਾਲ ਖੁਰ ਖੁਰ ਕੇ ਖੇਤ 'ਚ ਚਲੀ ਜਾਣੀ ਆ। ਜੇਕਰ ਤੁਸੀਂ ਉਹਨੂੰ ਕੁੱਟ ਕੇ ਬਰੀਕ ਕਰਕੇ 1 ਕੱਟਾ ਯੂਰੀਆ ਜੇ ਤੁਸੀਂ ਲਾਉਣਾ ਹੋਣਾ ਹੈ ਨਾ ਯੂਰੀਆ ਤਾਂ ਯੂਰੀਏ ਵਿੱਚ ਵੀ 1 ਕਿਲੋ ਫੜਕੜੀ ਕੁੱਟ ਕੇ ਬਰੀਕ ਕਰਕੇ ਯੂਰੀਏ 'ਚ ਰਲਾ ਕੇ ਵੀ ਛਿੱਟਾ ਦੇ ਸਕਦੇ ਹੋ ਉਹਦੇ ਵੀ ਰਿਜ਼ਲਟ ਬਹੁਤ ਵਧੀਆ ਨੇ। ਫੜਕੜੀ ਦਾ ਜਿਹੜਾ ਕੰਮ ਹੁੰਦਾ ਹੈ ਪਾਣੀ ਬਿਲਕੁਲ ਨਿੱਤਰ ਜਾਂਦਾ ਪਿਓਰ ਸਫੈਦ ਐਨ ਜਿਹੜਾ ਪਾਰਦਰਸ਼ੀ ਪਾਣੀ ਬਣ ਜਾਂਦਾ ਹੈ ਠੀਕ ਆ। ਪਾਰਦਰਸ਼ੀ ਪਾਣੀ ਹੋਣ ਕਰਕੇ ਉਹਦੇ ਵਿੱਚ ਫੰਗਸ ਵਗੈਰਾ ਝੋਨੇ ਦੇ ਵਿੱਚੋਂ ਬਿਲਕੁਲ ਸਮੱਸਿਆਵਾਂ ਚੱਕੀ ਜਾਂਦੇ ਨੇ। ਇਸ ਲਈ ਜੇ ਆਪਣੇ ਫੰਗਸ ਦੇਸੀ ਨੁਕਤੇ ਨਾਲ ਚੱਕਣੀ ਆ ਘੱਟ ਖਰਚੇ ਨਾਲ ਤਾਂ ਫੜਕੜੀ ਬਹੁਤ ਵਧੀਆ ਚੀਜ਼ ਆ। ਤੁਸੀਂ ਪਾ ਕੇ ਦੇਖਿਓ ਮੈਂ ਵੀ ਪਾ ਕੇ ਦੇਖੀ ਆ ਬਹੁਤ ਸੋਹਣੇ ਰਿਜ਼ਲਟ ਨੇ ਫੜਕੜੀ ਦੇ ਅਤੇ ਇਹ ਵੀ ਪਾ ਸਕਦੇ ਹਾਂ। ਅਤੇ ਇੱਕ ਕਿਸਾਨ ਭਰਾ ਵੋ ਸਰ੍ਹੋਂ ਦੀ ਖਲ ਪਾਈ ਜਾਂਦੀ ਆ। ਬਹੁਤ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਨੇ ਜੀ ਸਰ੍ਹੋਂ ਦੀ ਖਲ ਦਾ ਦੱਸੋ ਵੀ ਫਾਇਦਾ ਹੈਗਾ ਕਿ ਨਹੀਂ ਹੈਗਾ। ਸਰ੍ਹੋਂ ਦੀ ਖਲ ਦਾ ਫਾਇਦਾ ਹੈਗਾ ਮੈਂ ਐਗਰੀ ਹਾਂ ਹੈ ਨਾ ਵੀ ਸਰ੍ਹੋਂ ਦੀ ਖਲ ਦਾ ਫਾਇਦਾ ਹੈਗਾ ਪਰ ਕਿਸਾਨ ਭਰਾਵੋ ਸਰ੍ਹੋਂ ਮਹਿੰਗੀ ਬਹੁਤ ਜ਼ਿਆਦਾ ਪੈ ਜਾਂਦੀ ਆ 15 ਕਿਲੋ ਏਕੜ ਤੱਕ ਪਾਉਣੀ ਪੈਂਦੀ ਆ। ਕੀ ਜਾਣੇ ਵੱਧ ਵੀ ਪਾਈ ਜਾਂਦੇ ਨੇ ਕੀ ਘੱਟ ਵੀ ਪਾਈ ਜਾਂਦੇ ਨੇ ਪਰ 15 ਕਿਲੋ ਏਕੜ ਦੀ ਸਰ੍ਹੋਂ ਦੀ ਖਲ ਪਾਉਣੀ ਪੈਂਦੀ ਆ ਆਪਾਂ ਨੂੰ ਥੋੜ੍ਹੀ ਮਹਿੰਗੀ ਪੈਂਦੀ ਆ ਅਤੇ ਉਹ ਕੜੱਤਣ ਹੋਣ ਕਰਕੇ ਤੁਹਾਡੇ ਝੋਨੇ ਦਾ ਰੰਗ ਕਾਲਾ ਕਰ ਦਿੰਦੀ ਆ ਅਤੇ ਉਹਦੇ ਫਾਇਦੇ ਤਾਂ ਹੈਗੇ ਨੇ ਮੈਂ ਐਗਰੀ ਹਾਂ ਇਹ ਗੱਲ ਨਾਲ ਪਰ ਮਹਿੰਗੀ ਪੈਂਦੀ ਆ ਥੋੜ੍ਹਾ ਪਾਉਣੀ ਵੀ ਔਖੀ ਆ ਇਸ ਲਈ ਆਪਾਂ ਨਹੀਂ ਪਾਈ। ਅਤੇ ਜਿਨ੍ਹਾਂ ਨੇ ਪਾਈ ਆ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜਿਹੜੇ ਕਿਸਾਨ ਭਰਾਵਾਂ ਨੇ ਆਪਣੇ ਚੈਨਲ ਦੇਖ ਰਹੇ ਨੇ ਉਹਨਾਂ ਨੇ ਜੇਕਰ ਸਰ੍ਹੋਂ ਦੀ ਖਲ ਪਾਈ ਆ ਤਾਂ ਸਰ੍ਹੋਂ ਦੀ ਖਲ ਦਾ ਕੀ ਰਿਸਪੌਂਸ ਮਿਲ ਰਿਹਾ ਠੀਕ ਆ ਕਿਸਾਨ ਭਰਾਵੋ। ਅਤੇ ਬਾਕੀ ਆ ਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੀ ਪੂਸਾ 44 ਦੀ ਸਥਿਤੀ ਕੀ ਆ। ਹਾਂਜੀ ਦੋਸਤੋ ਜੇਕਰ ਆਪਾਂ ਝੋਨੇ ਵਿੱਚ ਫੰਗੀਸਾਈਡ ਪਾਉਣ ਦੀ ਗੱਲ ਕਰੀਏ ਤੇ ਆਪਾਂ ਫੰਗੀਸਾਈਡ ਪਾ ਰਹੇ ਹਾਂ 1/2 ਕਿਲੋ ਏਕੜ ਦਾ ਅਤੇ ਪਿਛਲੇ ਸਾਲ ਵੀ ਆਪਾਂ ਫੰਗੀਸਾਈਡ ਪਾਇਆ ਸੀ ਬਹੁਤ ਸੋਹਣੇ ਰਿਜ਼ਲਟ ਮਿਲਦੇ ਨੇ। ਇਸ ਵਾਰ ਆਪਾਂ ਮਹਿੰਦਰਾ ਕੰਪਨੀ ਦਾ ਪਾ ਰਹੇ ਹਾਂ ਪਿਛਲੇ ਸਾਲ ਕੋਈ ਹੋਰ ਕੰਪਨੀ ਸੀ ਅਤੇ ਇਹਦਾ ਜਿਹੜਾ ਸਾਲਟ ਹੁੰਦਾ ਦੋਸਤੋ ਕਾਰਬਨ ਡਾਈਜਮ 12% ਅਤੇ ਮੈਕੋਜਿਬ 63% ਅਤੇ ਇਹਦਾ ਕੰਮ ਇਹ ਹੁੰਦਾ ਵੀ ਇੱਕ ਤਾਂ ਝੋਨੇ ਦੀਆਂ ਜਿਹੜੀਆਂ ਜੜ੍ਹਾਂ ਨੇ ਬਿਲਕੁਲ ਚਿੱਟੇ ਰੰਗ ਦੀਆਂ ਕਰ ਦਿੰਦਾ ਅਤੇ ਉੱਪਰੋਂ ਝੋਨੇ ਨੂੰ ਸਾਹ ਕਾਲਾ ਕਰ ਦਿੰਦਾ ਅਤੇ ਆਪਣਾ ਇਹ ਜਿਹੜਾ ਝੋਨਾ ਪੂਸਾ 44 ਇਹ ਝੋਨਾ ਆਪਣਾ ਅਤੇ ਅੱਜ 33 ਦਿਨਾਂ ਦਾ ਹੋ ਚੁੱਕਿਆ ਅਤੇ ਆਪਾਂ ਇਹਦੇ ਵਿੱਚ ਅਖੀਰਲੀ ਕਿਸ਼ਤ ਅੱਜ ਯੂਰੀਆ ਰੇਹ ਦੀ ਲਗਾ ਰਹੇ ਹਾਂ ਅਤੇ ਅਖੀਰਲੀ ਕਿਸ਼ਤ ਦੇ ਨਾਲ ਆਪਾਂ ਨੇ 1/2 ਕਿਲੋ ਏਕੜ ਦਾ ਇਹ ਫੰਗੀਸਾਈਡ ਯੂਜ਼ ਕੀਤਾ 12/63। ਅਤੇ ਦੋਸਤੋ ਜਿਹੜਾ ਇਹਦਾ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਕਾਰਬਨ ਡਾਈਜਮ 12% ਆ ਇਹ ਤਾਂ ਜੜ੍ਹਾਂ 'ਤੇ ਕੰਮ ਕਰਦਾ ਅਤੇ ਜਿਹੜਾ ਮੈਕੋਜਿਬ 63% ਆ ਇਹ ਪੱਤਿਆਂ 'ਤੇ ਕੰਮ ਕਰਦਾ। ਇਹਦੇ ਝੋਨੇ ਦੇ ਪੱਤੇ ਹੁਣ ਬਿਲਕੁਲ ਕਾਲੇ ਹੋ ਜਾਣਗੇ ਸਾਹ ਕਾਲੇ ਅਤੇ ਗਵਾਂਢੀ ਵੀ ਇੱਕ ਵਾਰੀ ਪੁੱਛਣਗੇ ਵੀ ਝੋਨੇ ਵਿੱਚ ਇਹੋ ਜਿਹਾ ਕੀ ਪਾ ਦਿੱਤਾ ਤਾਂ ਜੋ ਇੰਨਾ ਕਾਲਾ ਹੋ ਗਿਆ। ਹਾਂਜੀ ਕਿਸਾਨ ਭਰਾਵੋ ਇਹ ਆਪਣੀ PR 126 ਆ ਜਿਹੜੀ ਕਿ ਆਪਾਂ ਮੱਕੀ ਦੇ ਵੱਢ ਲਗਾਈ ਸੀ ਅਤੇ ਤਕਰੀਬਨ ਅੱਜ 22-23 ਦਿਨਾਂ ਦੀ ਹੋ ਚੁੱਕੀ ਆ 23 ਦਿਨਾਂ 'ਤੇ ਆਪਾਂ ਅੱਜ ਇਹਨੂੰ ਯੂਰੀਆ ਲਗਾ ਰਹੇ ਹਾਂ ਅਤੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਦੀ ਕੁਆਲਿਟੀ ਹੈ ਇਹਦੀ। PR 126 ਦਾ ਬੁੱਝਾ ਬਹੁਤ ਵਧੀਆ ਜਲਦੀ ਤਿਆਰ ਹੁੰਦਾ ਆ ਪਤਾ ਨਹੀਂ ਕੀ ਚੱਕਰ ਵਾਲੀ ਗੱਲ ਆ ਅਤੇ ਪੂਸਾ 44 ਨਾਲੋਂ ਹੋਰਾਂ ਜੀਰੀਆਂ ਨਾਲੋਂ ਇਹਦੀ ਗਰੋਥ ਬਹੁਤ ਹੀ ਜਲਦੀ ਹੁੰਦੀ ਆ ਅਤੇ ਇੱਕ ਆਪਣੀ 1847 ਬਾਂਸਪਤੀ ਆ ਉਹਦਾ ਵੀ ਬੁੱਝਾ ਬਹੁਤ ਛੇਤੀ ਗਰੋਥ ਕਰਦਾ ਆ। ਇਹ ਝੋਨੇ ਪਛੇਤੀਆਂ ਵਰਾਇਟੀਆਂ ਨੇ ਅਤੇ ਬਹੁਤ ਜਲਦੀ ਤਿਆਰ ਹੋ ਜਾਂਦੇ ਨੇ ਇਹ ਕੋਈ ਬਾਹਲਾ ਜ਼ੋਰ ਨਹੀਂ ਲੈਂਦੇ ਹੈਗੇ ਅਤੇ ਤੁਸੀਂ ਆਹ ਦੇਖ ਸਕਦੇ ਹੋ ਵੀ ਆਹ ਸਥਿਤੀ ਆ ਬੁੱਝੇ ਦੀ ਅਤੇ ਬਹੁਤ ਸੋਹਣਾ ਬੁੱਝਾ ਤਿਆਰ ਹੋ ਚੁੱਕਿਆ ਅਤੇ ਆਹ ਥੋੜ੍ਹੀ ਥੋੜ੍ਹੀ ਜਿਹੜੀ ਸਿੱਧੀ ਜੀ ਲੱਗ ਰਹੀ ਆ ਲਵੇ ਵੱਟ ਦੇ ਅਤੇ ਕਿਉਂਕਿ ਮੱਕੀ ਦੇ ਟਾਂਡੇ ਤਿਰਕੇ ਆ ਗਈ ਤਾਂ ਕਰਕੇ ਇੱਧਰ ਸਿੱਧੀ ਜਿਹਾ ਵੱਟ ਦੇ ਲਵੇ ਲਵੇ ਪਰ ਘੇਰੇ ਦੇ ਵਿੱਚ ਬਹੁਤ ਹੀ ਜ਼ਿਆਦਾ ਸੰਘਣੀ ਹੋ ਚੁੱਕੀ ਆ ਅਤੇ ਬਹੁਤ ਵਧੀਆ ਰਿਸਪੌਂਸ ਆਇਆ ਇਹਦਾ। ਅਤੇ ਅੱਜ ਆਪਾਂ ਇਹਨੂੰ ਪੋਟਾਸ ਦੇ ਰਹੇ ਹਾਂ ਯੂਰੀਆ ਰੇਹ ਦੇ ਨਾਲ ਅਤੇ ਕਿਸਾਨ ਭਰਾਵੋ ਪੋਟਾਸ ਥੋੜ੍ਹਾ ਮਹਿੰਗਾ ਪੈ ਜਾਂਦਾ ਆ ਹੋਰ ਚੀਜ਼ਾਂ ਜੇ ਆਪਾਂ ਕੋਈ ਹੋਰ ਪ੍ਰੋਡਕਟ ਪਾਉਣਾ ਤਾਂ ਉਹ ਸਸਤੇ ਪੈ ਜਾਂਦੇ ਨੇ ਕੀ ਕਿਸਾਨ ਭਰਾ ਪੋਟਾਸ ਦੀ ਸਪਰੇਅ ਕਰਦੇ ਨੇ ਅਤੇ ਉਹ ਸਪਰੇਅ ਸਸਤੀ ਪੈ ਜਾਂਦੀ ਆ ਅਤੇ ਦੇਖਿਆ ਜੇ ਆਪਾਂ ਪੋਟਾਸ ਦੀ ਲੋੜ ਪਈ ਸਪਰੇਅ ਦੀ ਸਪਰੇਅ ਵੀ ਕਰ ਦੇਵਾਂਗੇ ਪਰ ਆਪਾਂ ਜਿਹੜਾ ਪੋਟਾਸ ਪਾ ਰਹੇ ਹਾਂ ਕੋਈ ਮਹਿੰਗਾ ਨਹੀਂ ਪਾ ਰਹੇ ਜਿਹੜਾ ਇੱਕ ਸਸਤਾ ਜਿਹਾ ਆਇਆ ਆਪਣੀਆਂ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਮਿਲ ਰਿਹਾ ਆਹ ਵਾਲਾ ਪੋਟਾਸ ਆ ਇਹ ਇਹਦੀ ਡੋਜ਼ ਘਟਾ ਕੇ ਇਹਨਾਂ ਨੇ ਦਿੱਤਾ ਆ ਅਤੇ 14.5% ਡੋਜ਼ ਹੈ ਇਹਦੀ ਪਹਿਲਾਂ ਵਾਲੇ ਪੋਟਾਸ ਦੀ ਡੋਜ਼ ਜ਼ਿਆਦਾ ਹੁੰਦੀ ਸੀ ਅਤੇ ਇਹ 800-900 ਦਾ ਥੇਲਾ ਮਿਲ ਜਾਂਦਾ 900-900 ਦੇ ਗੇੜ ਹੋਵੇਗਾ ਅਤੇ ਆਪਾਂ 1/2 ਥੇਲਾ 1 ਕਿੱਲੇ ਦੇ ਵਿੱਚ ਪਾ ਰਹੇ ਹਾਂ ਇਹ 25 ਕਿਲੋ ਏਕੜ ਦਾ ਪੋਟਾਸ ਪਾ ਰਹੇ ਹਾਂ PR 126 'ਚ 22-23 ਦਿਨਾਂ 'ਤੇ। ਪੋਟਾਸ ਦਾ ਕੰਮ ਇਹ ਹੁੰਦਾ ਵੀ ਇਹਨੇ ਜਾ ਕੇ ਦਾਣੇ 'ਤੇ ਕੰਮ ਕਰਨਾ ਅੱਜ ਦਾ ਪਾਇਆ ਹੋਇਆ ਥੋੜ੍ਹਾ ਜੜ੍ਹਾਂ ਨੂੰ ਵੀ ਕੰਮ ਕਰੇਗਾ ਜੜ੍ਹਾਂ ਦੀ ਗਰੋਥ ਕਰੇਗਾ ਪੋਟਾਸ ਅਤੇ ਦਾਣਾ ਬਹੁਤ ਹੀ ਵਧੀਆ ਨਿਖਰ ਕੇ ਆਵੇਗਾ ਕਾਲਾ ਦਾਣੇ ਰਹਿੰਦਾ ਅਤੇ ਦਾਣੇ ਬਹੁਤ ਹੀ ਸੁਨਹਿਰੇ ਰੰਗ ਦੇ ਦਾਣੇ ਝੋਨੇ ਦੇ ਆਉਂਦੇ ਨੇ ਫਿਰ। ਹਾਂਜੀ ਦੋਸਤੋ ਮੱਕੀ ਵਾਲੇ ਕਿਸਾਨ ਭਰਾਵਾਂ ਲਈ ਜ਼ਰੂਰੀ ਮੈਸੇਜ ਆ
ਦੇਖੋ ਆਹ ਮੇਰੇ ਸੱਜੇ ਹੱਥ ਦਾ ਹੈਗੀ ਆ ਪੀ ਆਰ 126 ਮੱਕੀ ਦੇ ਵੱਢ ਅਤੇ ਆਹ ਖੱਬੇ ਹੱਥ ਹੈਗੀ ਆ 201 ਇਹ ਸੰਜਵੇਂ ਵੱਢ ਆ, ਮਤਲਬ ਕਿ ਖੇਤ ਸੰਜਵਾਂ ਪਿਆ ਸੀ ਕਣਕ ਤੋਂ ਬਾਅਦ ਕੁਝ ਵੀ ਨਹੀਂ ਉਹ ਕਰਿਆ ਹੈਗਾ। ਅਤੇ ਜਿਹੜਾ ਸੰਜਵਾਂ ਖੇਤ ਹੁੰਦਾ ਬਹੁਤ ਹੀ ਜਲਦੀ ਤਿਆਰ ਹੁੰਦਾ, ਅਤੇ ਜਿਹੜੀ ਖੱਬੇ ਹੱਥ ਵਾਲੀ ਵਰਾਇਟੀ ਹੈ 201 ਆ, ਸੱਜੇ ਹੱਥ ਵਾਲੀ ਵਰਾਇਟੀ 126 ਆ, ਦੋਨਾਂ ਦੀ ਇੱਕੋ ਦਿਨ ਦੀ ਲਗਾਈ ਹੋਈ ਹੋਈ ਆ। ਅਤੇ ਕਿਸਾਨ ਭਰਾਵੋ ਮੱਕੀ ਵਾਲਾ ਖੇਤ ਬਹੁਤ ਖਿੱਚ ਲੈਂਦਾ ਅਤੇ ਇੱਥੇ ਝੋਨਾ ਬਹੁਤ ਹੀ ਔਖਾ ਤੁਰਦਾ ਆ, ਅਤੇ ਤੁਸੀਂ ਦੇਖ ਸਕਦੇ ਹੋ ਵੀ ਆਹ ਝੋਨਾ ਖੱਬੇ ਹੱਥ ਵਾਲਾ ਕਿੰਨਾ ਸ਼ਾਨਦਾਰ ਆ ਅਤੇ ਆਹ ਥੋੜ੍ਹਾ ਜਿਹਾ ਦੱਬਦਾ ਆ। ਅਤੇ ਜਿਹੜੀ ਮੱਕੀ ਆ ਕਿਸਾਨ ਭਰਾਵੋ ਬਹੁਤ ਜ਼ਿਆਦਾ ਖੇਤ ਨੂੰ ਖਿੱਚ ਕੇ ਲੈ ਜਾਂਦੀ ਆ, ਇਹਦੇ ਵਿੱਚ ਪ੍ਰੋਡਕਟ ਜ਼ਰੂਰ ਪਾਉਣੇ ਪੈਣੇ ਨੇ, ਪੋਟਾਸ ਪਾ ਲਓ, ਬਾਇਓ ਫਰਟੀਲਾਈਜ਼ਰ ਪਾ ਲਓ, DAP ਪਾਉਣਾ ਬਹੁਤ ਜ਼ਰੂਰੀ ਆ ਝੋਨੇ ਦੇ ਵਿੱਚ, ਪਹਿਲੇ ਰੇਹ ਨਾਲ DAP, ਦੂਜੇ ਨਾਲ ਬਾਇਓ ਫਰਟੀਲਾਈਜ਼ਰ, ਤੀਜੇ ਨਾਲ ਪੋਟਾਸ, ਤਿੰਨੇ ਰੇਹ ਦੇ ਨਾਲ ਕੁਛ ਨਾ ਕੁਛ ਮਿਲਾ ਕੇ ਪਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਮੱਕੀ ਆਪਣੇ ਪੰਜਾਬ ਦੇ ਵਿੱਚ ਇਸ ਵਾਰ ਬਹੁਤ ਜ਼ਿਆਦਾ ਲਗਾਈ ਗਈ ਅਤੇ ਹਾਲੇ ਬਹੁਤ ਖੜ੍ਹੀ ਆ। ਮੇਰੇ ਕੋਲ ਬਹੁਤ ਜ਼ਿਆਦਾ ਫੋਨ ਕਾਲ ਆ ਰਹੀਆਂ ਨੇ ਵੀ ਸਾਡਾ ਭਾਈ ਅਚਾਰ ਵਿਕਾ ਦਿਉ, ਮੱਕੀ ਖੜ੍ਹੀ ਉਹ ਵਿਕਾ ਦਿਉ, ਕੋਈ ਲੈਣ ਨੂੰ ਤਿਆਰ ਨਹੀਂ। ਜਿੰਨਾ ਉਹਨਾਂ ਦਾ ਖਰਚ ਹੋ ਚੁੱਕਿਆ ਉਹ ਖਰਚੇ 'ਤੇ ਵੀ ਵੇਚਣ ਨੂੰ ਤਿਆਰ ਨੇ, ਵੀ ਜੇ ਸਾਡਾ 20,000 ਰੁਪਇਆ ਖਰਚਾ ਹੋਇਆ ਤਾਂ ਸਾਡਾ 20,000 ਏਕੜ 'ਤੇ ਹੀ ਵਿਕਾ ਦੇਵੋ। ਕਿਸਾਨ ਭਰਾਵੋ ਬਹੁਤ ਮੁਸ਼ਕਲ ਹੋ ਜਾਂਦੀ ਆ ਕਿਸਾਨ ਨੂੰ ਜਦੋਂ ਉਹਦੀ ਫਸਲ ਦਾ ਕਿਤੇ ਵੀ ਸੇਲਿੰਗ ਨਹੀਂ ਹੁੰਦੀ ਹੈਗੀ, ਇਸ ਲਈ ਉਹਨਾਂ ਕੀ ਫਸਲ ਬੀਜਿਆ ਕਰੋ ਜਿਹਦਾ ਪਹਿਲਾਂ ਕੋਈ ਕੰਟੈਕਟ ਹੋ ਜਾਵੇ ਅਤੇ ਉਹਦੀ ਸੇਲ ਵਗੈਰਾ ਦਾ ਧਿਆਨ ਰੱਖਿਆ ਕਰੋ। ਇਸ ਲਈ ਕਿਸਾਨ ਭਰਾਵੋ ਮੱਕੀ ਵਾਲੇ ਤੋਂ ਬਾਅਦ ਜਿਹੜਾ ਝੋਨਾ ਉਹਦੇ ਵਿੱਚ ਇਹ ਪ੍ਰੋਟੈਕਟ ਜ਼ਰੂਰ ਪਾਓ, ਅਤੇ ਰੱਬ ਕਰੇ ਸਾਰਿਆਂ ਦੀਆਂ ਮੱਕੀਆਂ ਸਾਰਿਆਂ ਦੇ ਸਹੀ ਸਲਾਮਤ ਅਚਾਰ ਪੈ ਜਾਣ ਅਤੇ ਝੋਨੇ ਸਾਰਿਆਂ ਦੇ ਲੱਗ ਜਾਣ। ਅਤੇ ਕਿਸਾਨ ਭਰਾਵੋ ਇੱਕ ਗੱਲ ਹੋਰ ਐਡ ਔਨ ਕਰਨੀ ਸੀ, ਅਤੇ ਆਪਣਾ ਤਾਂ ਝੋਨਾ 22-23 ਦਿਨਾਂ ਦਾ, ਅੱਜ 23 ਦਿਨਾਂ ਦਾ ਹੋ ਚੁੱਕਿਆ ਪੀ ਆਰ 126 ਮੱਕੀ ਤੋਂ ਬਾਅਦ। ਅਤੇ ਬਹੁਤ ਪਹਿਲਾਂ ਜਦੋਂ ਮੈਂ ਮੱਕੀ ਦੇ ਅਚਾਰ ਦੀ ਵੀਡੀਓ ਪਾਈ, ਲੋਕਾਂ ਨੇ ਵਿੱਚ ਨੇ ਕਿਹਾ ਵੀ ਇਹ ਤਾਂ ਜੀ ਬਾਈ ਜੀ ਤੁਸੀਂ ਕੱਚੀ ਮੱਕੀ ਦਾ ਅਚਾਰ ਪਾਤਾ, ਕੱਚੀ ਮੱਕੀ ਦਾ ਹੀ ਅਚਾਰ ਪੈਂਦਾ ਹੁੰਦਾ, ਪਕਾਵੀ ਮੱਕੀ ਦਾ ਪਕਾਵੀ ਹੋ ਜਾਂਦੀ ਆ। ਹੋ ਸਕਦਾ ਮੈਂ ਥੋੜ੍ਹਾ ਜਿਹਾ ਪ੍ਰੋਟੀਨ ਦੀ ਘੱਟ ਮਾਤਰਾ 'ਤੇ ਪਾਤਾ ਹੋਵੇ, ਇਹ ਚੀਜ਼ਾਂ ਦਾ ਫਰਕ ਪੈ ਜਾਂਦਾ, ਜੇ ਥੋੜ੍ਹੇ ਜਿਹੇ ਦਿਨ ਹੋਰ ਚੜ੍ਹ ਜਾਂਦੇ ਤਾਂ ਉਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੱਧ ਜਾਂਦੀ। ਪਰ ਕਿਸਾਨ ਭਰਾਵੋ ਮੀਂਹ ਵੀ ਦੇਖਣਾ ਸੀ, ਆਪਣੇ ਕੋਲ ਮੋਬਾਈਲ ਫੋਨ ਹੈਗੇ ਨੇ, ਵੈਦਰ ਦੱਸਦਾ ਵੀ ਮੀਂਹ ਆਉਣ ਵਾਲਾ, ਅਤੇ ਮੀਂਹ ਵੀ ਦੇਖਣਾ ਸੀ, ਮੇਰਾ ਅਚਾਰ ਸੁੱਕੇ ਪੱਕੇ 'ਚ ਪੈ ਗਿਆ, ਬਿਲਕੁਲ ਡਰਾਈ ਮੌਸਮ ਸੀ। ਅਤੇ ਜੇਕਰ ਉਹਦੇ ਵਿੱਚ ਪ੍ਰੋਟੀਨ ਦੀ ਥੋੜ੍ਹੀ ਮਾਤਰਾ ਘੱਟ ਵੀ ਹੋਵੇਗੀ ਤਾਂ ਕੋਈ ਬਾਹਲਾ ਇਸ਼ੂ ਨਹੀਂ ਹੈਗਾ। ਅਤੇ ਉਸ ਤੋਂ ਬਾਅਦ ਆਪਣਾ ਫਸਲ ਚੌਂਟੀ ਗਈ, ਅਚਾਰ ਵਧੀਆ ਸੁੱਕ ਪੱਕੇ 'ਚ ਪੈ ਗਿਆ, ਅਤੇ ਅੱਜ ਆਪਣਾ ਝੋਨਾ 22-23 ਦਿਨਾਂ ਦਾ ਹੋ ਗਿਆ। ਜੇ ਹੁਣ ਉਹਦੇ ਵਿੱਚ ਮੈਂ ਪ੍ਰੋਟੀਨ ਦੀ ਮਾਤਰਾ ਦੇਖੀ ਜਾਂਦਾ, ਉਹਦਾ ਡਰਾਈ ਮੈਟਰ ਦੇਖੀ ਜਾਂਦਾ, ਪਤਾ ਸਾਨੂੰ ਸਾਰਾ ਡਰਾਈ ਮੈਟਰ ਕਿੰਨਾ ਹੋਣਾ ਚਾਹੀਦਾ, ਜੇ ਉਹਨਾਂ ਡਾਕਟਰ ਲੋਕਾਂ ਦੀਆਂ ਗੱਲਾਂ ਚਾਹਦਾਂਗੇ ਨਾ, ਫਿਰ ਨਹੀਂ ਕਿਸਾਨ ਭਰਾਵੋ ਖੇਤੀਆਂ ਆਉਂਦੀਆਂ ਹੈਗੀਆਂ। ਆਪਣਾ ਜਿਹੜਾ ਚੈਨਲ ਆ ਇਹਦੇ ਉੱਪਰ ਆਪਾਂ ਸਿੱਧਾ ਜ਼ਿਮੀਂਦਾਰ ਵਾਲਾ ਹਿਸਾਬ ਕਿਤਾਬ ਹੁੰਦਾ, ਮੈਂ ਥੋੜ੍ਹਾ ਜਿਹਾ ਸਾਰੀ ਥਿਊਰੀ ਕਰਕੇ, ਡਾਕਟਰਾਂ ਦੀਆਂ ਸਾਰੀਆਂ ਥਿਊਰੀਆਂ ਕਰਕੇ ਆਪਣੀ ਇੱਕ ਵੱਖਰੀ ਥਿਊਰੀ ਬਣਾਈ ਹੋਈ ਆ, ਆਪਾਂ ਉਹਦੇ ਹਿਸਾਬ ਕਿਤਾਬ ਨਾਲ ਚੱਲਦੇ ਹਾਂ। ਅਤੇ ਚਲੋ ਇਸ ਵਾਰ ਕਿਸਾਨ ਭਰਾਵਾਂ ਦੇ ਪਹਿਲੇ ਸਾਲ ਸੀ ਮੱਕੀ ਦੇ, ਅਤੇ ਆਉਣ ਵਾਲੇ 3-4 ਸਾਲਾਂ ਤੱਕ ਉਹਨਾਂ ਨੂੰ ਤਜਰਬਾ ਹੋ ਜਾਵੇਗਾ। ਹਰੇਕ ਹੀ ਬੰਦਾ ਜਦੋਂ ਕਿਤੇ ਕੋਈ ਸਵਾਰੀ ਕਰਦਾ ਤਾਂ ਡਿੱਗ ਡਿੱਗ ਕੇ ਹੀ ਸਵਾਰ ਹੁੰਦਾ, ਕੋਈ ਗੱਲ ਨਹੀਂ, ਆਉਣ ਵਾਲੇ ਸਾਲਾਂ ਦੇ ਵਿੱਚ ਤਜਰਬਾ ਵਧੀਆ ਹੋ ਜਾਵੇਗਾ, ਸਾਰੇ ਜਣੇ ਵਧੀਆ ਆਪਦਾ ਇੱਕ ਸਹੀ ਸਟੇਜ 'ਤੇ ਪਾਉਣ ਲੱਗ ਜਾਣਗੇ। ਪਰ ਕਿਸਾਨ ਭਰਾਵੋ ਮਿਸਗਾਈਡ ਹੋਣ ਤੋਂ ਬਚੋ, ਜੋ ਤੁਹਾਡਾ ਖੇਤ ਆ ਤੁਹਾਨੂੰ ਪਤਾ ਤੁਹਾਡੇ ਖੇਤ ਬਾਰੇ, ਅਤੇ ਆਪਣੇ ਖੇਤ ਦੀ ਮਰਜ਼ੀ ਆਪਣੇ ਆਪ ਕਰੋ, ਕਿਸੇ ਦੀਆਂ ਗੱਲਾਂ 'ਚ ਆ ਕੇ ਉਹਦੇ 'ਤੇ ਤੁਸੀਂ ਉਹ ਰੂਲ ਲਾਗੂ ਨਾ ਕਰੋ, ਅਤੇ ਆਪਣੀਆਂ ਫਸਲਾਂ ਦਾ ਆਪ ਧਿਆਨ ਰੱਖੋ, ਤਾਂ ਕਰਕੇ ਆਪਦੇ ਆਪ ਹੀ ਗਾਈਡ ਬਣੋ ਆਪਦੇ। ਕਿਸਾਨ ਭਰਾਵੋ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਲੋੜਵੰਦ ਕਿਸਾਨ ਭਰਾਵਾਂ ਤੱਕ ਵੀਡੀਓ ਜ਼ਰੂਰ ਪਹੁੰਚ ਸਕੇ। ਅਤੇ ਜਿਹੜੇ ਵੀ ਕਿਸਾਨ ਭਰਾਵਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਫੋਲੋ ਨਹੀਂ ਕਰਿਆ ਤਾਂ ਫੋਲੋ ਜ਼ਰੂਰ ਕਰ ਲਿਓ। ਜੇਕਰ ਕਿਸਾਨ ਭਰਾਵੋ ਤੁਹਾਨੂੰ ਖੇਤੀ ਸੰਬੰਧੀ ਕਿਸੇ ਵੀ ਕਿਸਮ ਦੀਆਂ ਸਮੱਸਿਆਵਾਂ ਆ ਰਹੀਆਂ ਨੇ ਤਾਂ ਆਪਣੇ ਦਿੱਤੇ ਹੋਏ ਵਟਸਐਪ ਨੰਬਰ 'ਤੇ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਜ਼ਰੂਰ ਪੁੱਛ ਸਕਦੇ ਹੋ। ਅਤੇ ਕਾਲ ਕਿਸਾਨ ਭਰਾਵੋ ਨਾ ਕਰਿਓ, ਕਿਉਂਕਿ ਕਾਲ ਇੰਨੀ ਰਿਸੀਵ ਨਹੀਂ ਹੋ ਸਕਦੀ, ਕਿਉਂਕਿ ਡੇਲੀ ਦੀਆਂ ਕਾਫੀ ਕਾਲਸ ਆ ਜਾਂਦੀਆਂ ਨੇ। ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।